बाग साहिब के सत्संग में रहो मन सद ही लाग जन रविदास सोहम गुण पज मन मत अपनी त्याग साहिब के सत्संग में रहो मन सद ही लाग जन रविदास सोहम गुण पज मन मत अपनी त्याग मन मत अपनी त्याग सतनाम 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 अठ सठ तीरथ पुन फल होवत जो सच जाग ध्यान धरो प्रभु भजन में तो होवे बड भाग मन का फेर लय विरति का करताग सर्वण करके ही पयो ये जग सगरो बाग साहिब के सत्संग में रहो मन सद ही लाग जन रविदास सोहम गुण पज मन मत अपनी त्याग जन रविदास सोहम गुण पज मन मत अपनी त्याग जपो जी सतनाम सतनाम तेरा नाम सदा सत नाम परम सत्कार तन तन सच्चे पातशाह साहिब सतगुरु रविदास जी महाराज जी के
पावन दरबार दे विच एकत्र होई श्री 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 चरणां दे विच सुभाई मां गुरु प्यारी गुरु रूप साध संगत जी इकत्ती नंबर शब्द जो कि आरती का शब्द है पावन अमृत बाणी दे विच इक्की नंबर अंक ते एक जो शब्द है शोभित है। तो अज गुरु महाराज जी के चरणों का उठ आसरा लैके आप आरती दे शब्द की विचार सांझी करांगे और ये जो पावन शब्द है इसके दर्शन आपां पावन श्री गुरु ग्रंथ साहिब जी महाराज जी दे विच 694 नंबर अंक ते भी कर सकते हैं। सो गुरु महाराज जी के चरणों का उठ आसरा लैके आरती वाले शब्द के विचार सांझी करते हैं क्योंकि आरती जो है ये जो शब्द है इनू समझना बड़ा जरूरी है क्योंकि अक्सर गुरु घर आप आरती सुनते हैं और बहुत सारे गुरु के प्यारे ऐसे भी आ जिहड़े सवेरे शाम अपने घर अपने महापुरशां दे सन्मुख हो के जां जिहड़ा पूजा पाठ का समा है उस वेले आरती पढ़ते आ जां धूफ बत्ती करते आ जां पूजा करते आ। सो इसलिए बड़ा जरूरी है शब्द नूं समझना कि इह शब्द दे राहीं गुरु पातशाह जी आखिर सानूं समझाउणा की चाहुंदे ने। नाम तेरो आरती मजन मुरारे हर के नाम बिन झूठे सगल पसारे नाम तेरो आरती मजन मुरारे हर के नाम बिन झूठे सगल पसारे रहाओ। आरती आरती की है एक थाल सजाया जाता है प्लेट सजाई जाती है उदे विच फुल रखे जांदे आ पत्ते रखे जांदे आ चंदन रखिया जांदा आ केसर रखिया जांदा आ जल रखदे आ दीवा जगांदे आ जोत जगाई जांदी है और ओ जिहड़ी जोत आ ओ फिर जिन्हां दी असीं पूजा करनी है कोई मूर्त आ उहदे फिर आले दुआले कमाई जांदी है और जो भी उस वेले का मंत्र या जो भी उस वेले का शब्द या नाल नाल पुजारी लोग आरती करने वाले उस शब्द पढ़ते हैं।
लेकिन जिवें कि आपां गुरबाणी नूं पढ़दे हां, सुणदे हां, विचारदे हां, ते महाराज जी ने जिहड़ी मुख प्रधानता आ उह नाम नूं दित्ती है वी भाई सब तों वड्डा उहदा नाम है। जेकर किते वाकई असीं मालक नाल जुड़न दी गल करिए, जां मालक नाल इक मिक होण दी गल करिए, जां ब्रह्म ज्ञान दी गल करिए, तां उत्थे सिर्फ और सिर्फ और इक सिर्फ नाम ने काम करना है, नाम ने ही सानूं जोड़ना है। जिन्ना नाम जपांगे उन्ना ही उहदे करीब जावांगे, जिन्ना नाम जपांगे उन्ना ही गुरु केरी साध संगत जी असीं उस मालक नूं जाण पावांगे। बाकी तमाम तरह के धर्म कर्म आ, ये धर्म कर्म लोग करते करते नजर आ रहे हैं और ये बड़े सदियों तो चले आ रहे हैं। विचारन वाली गल ये है भी क्या इस सब तरह के कर्मों के नाल अज तक कोई रब नाल जुड़ सकिया? हाँ, ये जरूर है भी ये जिहड़े कर्म है ना, ये किते ना किते सानू भगती लई तैयार करदे, ये साडे मन दा जिहड़ा रंग आ थोड़ी देर लई एक अध्यात्मक रूप दे विच लै आउंदे आ, सानू थोड़ा अध्यात्मक पक्ष नाल जोड़ दिंदियां ये सारियां गल्लां, ये सारियां चीजां, ये सारे कर्म। लेकिन अध्यात्मक पक्ष नाल जां भगती नाल जुड़न तो बाद भी करना की है? करना तो नाम ही जपना है ना, गल तो नाम जपण ते आउणी है, भगती दे उपर आउणी है। और महाराज जी कहिंदे कि जे सब तो वड्डा नाम है ते भाई क्यों ना आपां सीधा नाम नाल जुड़िए, ते नाम नाल जुड़ के उस मालक नाल जुड़िए। हुण आरती जिहड़ी है, आरती दे लई जे आपां देखिया जाइए ते घट्टो घट 15-20 तरह दीआं चीज़ां जिहड़ियां लिआउणियां पैंदियां आ, इकट्ठियां करदे आ तां किते जाके आरती दी शुरुआत हुंदी आ, और कई अपनी शरधा नूं थोड़ा होर गहरा लै जांदे आ ते उह होर ज़्यादा भी इन्हां चीज़ां नूं वधा लैंदे आ। जिन्ना मर्जी वधाई जाइए लेकिन आपां तां देखणा मुख काम की। महाराज जी कहिंदे नाम तेरो आरती, भी मालका मेरे लई तेरा नाम ही आरती है ते तेरे नाम दा ही मैं मजन करदा आ। मजन कहिंदे ने इस नाम, तेरे नाम दी ही मैं आरती करदा आ, तेरे नाम दा ही मैं इशनान करदा आं, और मेरे मालका मैं ये समझदा आं कि तेरे नाम तो बिना होर जितने भी पसारे आ ये झूठ दे पसारे। हुण आगामी पंक्तियां नाल वधदे आं ते समझदे आं भी महाराज जी की समझा रहे ने सानू। नाम तेरो आसनो, नाम तेरो उरसा, नाम तेरा केसरो ले छटकारे, नाम तेरा अम्बला, नाम तेरो चंदनो, कस जपे नाम ले तुझे को चारे। नाम तेरो आसनो, आसनो कहिंदे ने आसन नूं, आसन की है एक चटाई टाइप कह लो, बैठन दे लई एक कपड़ा कह लो,
कुछ दरी टाइप हुंदा या कुछ उन दा बनिया हुंदा या ते कई होर भी तरह दे डिजाइन पा के उन्हूं बनाया जांदा या ओ एक इन्हूं आपां स्पैशल कह सकदे हां भी स्पैशल तौर ते एक आसन बनिया होया जिहदे ते बह के जिहदे ते बह के पुजारी लोग अपने ईष्ट नूं पूजदे आ जां जिन्हां दी मूरत आ उन्हां दी पूजा करदे आ। तो महाराज जी कहिंदे वी मालका मेरे कोल भी इक आसन आ लेकिन वो उन दा कपड़े दा जां होर इदां किसे चीज़ दा नहीं बनिया होया, जिहड़ा मैं आसन वरतदा ना वो तेरे नाम दा ही आसन है। नाम तेरो आसनो ते नाम तेरो उरसा। उरसा की है? वो सिल जिहदे ते चंदन आदि नूं रगड़िया जांदा है कि तेरा नाम ही उरसिया। नाम तेरा केसरो ते तेरा नाम ही केसरिया। केसर नूं भी प्योंके केसर दा भी लोग टिक्का भी लगांदे आ ते केसर दा छिड़काओ भी करदे आ अपने ईष्ट अपने उस भगवान दी मूरत दे जिन्हां नूं भी असीं मनदे। नाम तेरा अंबला। अंबला भाव पानी कुंभ। जल भी रखिया जांदा आ पानी भी लियांदा जांदा आ ते नाम तेरो चंदनो चंदन लियांदा जांदा आ चंदन नूं किसाया जांदा आ ता फिर चंदन दे भी तिलक आदि लगाए जांदे आ। कई लोग आपां देखदे ना कई जिहड़ा पूरा मस्तक आ इत्थों लैके इत्थे तक वो चंदन दे विच लेप कीता हुंदा है। इहनूं असीं पूजा नाल भी जोड़दे हां लेकिन इहदा जिहड़ा विज्ञानिक तत् इह भी है कि इहदे नाल जिहड़ा साडा मस्तक आ उह ठंडा रहिंदा है। चंदन ठंडा आ तेरे नाल जिहड़ा मस्तक आ उह ठंडा रहिंदा आ ते उह भी पूजा दी इक विधि इक पूजा का हिस्सा है। हुण एक पासे या तो असी आसन लैके आईए आसन तो बाद असी उर्स लैके आईए उर्स दे नाल असी केसर लैके आईए केसर दे नाल असी पानी लैके रखिए पानी दे नाल असी चंदन लैके आईए ते एक पासे बस उहदा नाम ही त्यागिए एक पासे उहदा नाम ते। हुण आओ आगामी पंक्तियां नाल जुड़िए उस तो बाद थोड़ा इहनूं विस्थार नाल होर सांझा करांगे। नाम तेरा दीवा नाम तेरो बाती नाम तेरो तेल ले माहे पसारे। नाम तेरे की जोत लगाई पयो उजियारो पवन सगलारे। दीवा आपां देखिया होएगा बहुत सारे धार्मिक स्थानां ते पूजा वाली जगह ते लोग दीवे बालदे ते महाराज जी कहते मैं भी बालदा है। मना नहीं किया महाराज जी ने कि नहीं बालदा। महाराज जी कहते मैं भी बालदा लेकिन मेरे को दीवा कोई हो और उस दीवे विच जिहड़ी बत्ती है महाराज जी कहते वह भी हो रहा और उस दीवे और बत्ती दे विच पिया होया जिहड़ा तेल है महाराज जी कहते वह भी हो रही है। वाह वाला तेल नहीं सरसों का तेल नहीं रूह की बत्ती नहीं है वह मिट्टी का ज होर किसी धात का दीवा नहीं है वो हो रहा और
ਉਹ ਜਿਹੜਾ ਦੀਵਾ ਆ ਉਹਦੀ ਜਿਹੜੀ ਜੋਤ ਜਗਦੀ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਭਇਓ ਉਜਿਆਰੋ ਉਜਿਆਰਾ ਹੋਇਆ ਉਜਿਆਲਾ ਹੋਇਆ ਪ੍ਰਕਾਸ਼ ਹੋਇਆ ਪਵਨ ਸਗਲਾਰੇ ਸਾਰੇ ਭਵਨਾਂ ਵਿੱਚ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਪੂਰਨ ਗਿਆਨ ਬ੍ਰਹਮ ਗਿਆਨ ਤਿੰਨਾਂ ਲੋਕਾਂ ਦਾ ਗਿਆਨ ਆ ਜਾਂਦਾ ਉਹਨਾਂ ਕੋਲ ਜਿਨ੍ਹਾਂ ਦੇ ਅੰਦਰ ਇਹ ਦੀਵਾ ਜਗਦਾ। ਹੁਣ ਦੇਖੋ ਜਾਂ ਤਾਂ ਅਸੀਂ ਇਹ ਸਾਰਾ ਸਮਾਨ ਲੈ ਕੇ ਆਈਏ, ਰੋਜ਼ ਇਹ ਸਮਾਨ ਲਿਆਈਏ, ਜੇ ਆਰਤੀ ਕਰਨੀ ਹੈ ਤੇ ਸਾਰਾ ਸਮਾਨ ਸਾਡੇ ਕੋਲ ਹੋਣਾ ਚਾਹੀਦਾ ਹੈ। ਇੱਕ ਪਾਸੇ ਮਹਾਰਾਜ ਜੀ ਕਹਿੰਦੇ ਵੀ ਮੈਂ ਭਾਈ ਜਿਹੜੀ ਆਰਤੀ ਕਰਦਾ ਉਹਦੇ ਲਈ ਮੈਨੂੰ ਕੁਝ ਵੀ ਨਹੀਂ ਚਾਹੀਦਾ, ਔਰ ਇਹ ਜਿਹੜੀ ਆਰਤੀ ਹੈ ਇਹ ਉਸੇ ਜਗ੍ਹਾ ਤੇ ਹੋਣੀ ਜਿੱਥੇ ਤੁਸੀਂ ਰੋਜ਼ ਕਰਦੇ ਹੋ, ਇੱਕ ਖਾਸ ਸਥਾਨ ਬਣਿਆ ਹੋਇਆ ਹੈ ਇਹ ਉੱਥੇ ਜਾ ਕੇ ਤੁਸੀਂ ਕਰ ਸਕਦੇ ਹੋ। ਤੇ ਮੰਨ ਲਓ ਹੁਣ ਕਿਤੇ ਜਾ ਰਹੇ ਹੋ ਤੇ ਰਾਹ ਵਿੱਚ ਜੰਗਲ ਆ ਗਿਆ, ਜੰਗਲ ਦੇ ਵਿੱਚ ਤੁਹਾਨੂੰ ਰਾਤ ਪੈ ਗਈ ਤੇ ਤੁਸੀਂ ਸੋਚਦੇ ਵੀ ਆਰਤੀ ਕਰਨੀ ਤੇ ਹੁਣ ਕੀ ਕਰੀਏ, ਕਿੱਥੋਂ ਚੰਦਨ ਲੈ ਕੇ ਆਈਏ, ਕਿੱਥੋਂ ਕੇਸਰ ਲੈ ਕੇ ਆਈਏ, ਕਿੱਥੋਂ ਦੀਵਾ ਲੈ ਕੇ ਆਈਏ, ਕਿੱਥੋਂ ਤੇਲ ਲੈ ਕੇ ਆਈਏ। ਇਹ ਜਿਹੜੀ ਆਰਤੀ ਹੈ ਜਿਹੜੀ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਮਝ ਆਈ ਹੈ ਤਾਂ ਭਾਈ ਜਿੱਥੇ ਅਸੀਂ ਮਰਜ਼ੀ ਬਹਿ ਕੇ ਕਰ ਸਕਦੇ ਹਾਂ, ਔਰ ਇਹਦੇ ਲਈ ਸਵੇਰ ਦਾ ਸਮਾਂ ਜਾਂ ਰਾਤ ਦਾ ਸਮਾਂ ਜ਼ਰੂਰੀ ਨਹੀਂ, ਤੁਸੀਂ ਸਿਖਰ ਦੁਪਹਿਰੇ ਵੀ ਕਰ ਸਕਦੇ ਹੋ, ਇਹਦੇ ਵਿੱਚ ਕੋਈ ਰੋਕ ਨਹੀਂ। ਇਹ ਸਾਰੇ ਕਰਮ ਉਹਦੇ ਨਾਲ ਜੁੜਨ ਵਾਸਤੇ ਕੀਤੇ ਜਾਂਦੇ ਆ, ਤੇ ਕਈ ਦਫ਼ਾ ਪਤਾ ਕੀ ਹੁੰਦਾ ਸੀ ਕਰਮਾਂ ਦੇ ਬੰਧਨਾਂ ਦੇ ਵਿੱਚ ਹੀ ਬੰਦੇ ਰਹਿ ਜਾਂਦੇ ਆ, ਔਰ ਜੁੜਨ ਵਾਲੀ ਜਿਹੜੀ ਗੱਲ ਹੈ ਉਹ ਬਹੁਤ ਪਿੱਛੇ ਰਹਿ ਜਾਂਦੀ ਹੈ, ਅਸੀਂ ਜੁੜਨ ਵਾਲੀ ਗੱਲ ਤੱਕ ਤਾਂ ਪਹੁੰਚਦੇ ਨਹੀਂ। ਸੋ ਮੁੱਖ ਕਰਮ ਜੁੜਨਾ ਹੈ, ਇਹ ਸਾਰਾ ਕੁਝ ਜੋੜਨ ਵਾਸਤੇ ਹੀ ਹੈ। ਤੇ ਮਹਾਰਾਜ ਜੀ ਕਹਿੰਦੇ ਤੂੰ ਭਾਈ ਰੱਬ ਨਾਲ ਪਿਆਰ ਹੀ ਇੰਨਾ ਕੁ ਪਾ ਲਿਆ ਕਿ ਤੈਨੂੰ ਇਹਨਾਂ ਕਰਮਾਂ ਦੀ ਲੋੜ ਹੀ ਨਾ ਰਹੂ, ਪਿਆਰ ਹੀ ਇੰਨਾ ਪਾ ਲੈ ਕਿ ਤੈਨੂੰ ਆ ਸਭ ਕਰਮ ਕਰਨ ਦੀ ਲੋੜ ਹੀ ਨਾ ਰਵੇ, ਤੂੰ ਸਿੱਧਾ ਜੁੜੇ ਰਵੇ ਉਹਦੇ ਨਾਲ। ਹੁਣ ਇਹ ਜਿਹੜਾ ਦੀਵਾ ਆ, ਇਹ ਦੀਵਾ ਚਾਹੇ ਮਿੱਟੀ ਦਾ ਆ, ਚਾਹੇ ਸੋਨੇ ਦਾ ਆ, ਚਾਹੇ ਚਾਂਦੀ ਦਾ ਆ, ਚਾਹੇ ਪਿੱਤਲ ਦਾ ਆ, ਜਾਂ ਕਿਸੇ ਹੋਰ ਧਾਤ ਦਾ ਬਣਿਆ ਆ, ਇਹਦੇ ਵਿੱਚ ਤੇਲ ਪਾਓਗੇ, ਇਹਦੇ ਵਿੱਚ ਬੱਤੀ ਰੱਖੋਗੇ, ਔਰ ਜਦ ਉਹ ਜੋਤ ਜਗੇਗੀ ਤਾਂ ਉਹਦਾ ਜਿਹੜਾ ਚਾਨਣ ਹੈ ਉਹ ਬੜਾ ਸੀਮਿਤ ਹੋਏਗਾ, ਉਹਦਾ ਜਿਹੜਾ ਚਾਨਣ ਆ ਉਹ ਬੜਾ ਸੀਮਿਤ ਜਿਹਾ ਹੋਏਗਾ। ਉਹ ਦੀਵਾ ਇੰਨੀ ਜਗ੍ਹਾ ਤੇ ਚਾਨਣ ਕਰ ਦੇਗਾ, ਜੇ ਅਸੀਂ ਤੇਜ਼ ਹਨੇਰੇ ਦੇ ਵਿੱਚ ਬਹਿ ਕੇ ਪੜ੍ਹਨ ਲੱਗੀਏ ਤਾਂ ਮੇਰੇ ਖਿਆਲ ਨਾਲ 5-7 ਫੁੱਟ ਤੋਂ ਜੇ ਦੂਰ ਬਹਿ ਜਾਈਏ ਤੇ ਸਾਡੇ ਕੋਲ ਪੜ੍ਹਿਆ ਨਹੀਂ ਜਾਣਾ, ਸਾਨੂੰ ਕੁਝ ਨਜ਼ਰ ਨਹੀਂ ਆਉਣਾ। 10 ਫੁੱਟ ਦੂਰ ਬਹਿ ਜਾਈਏ ਤੇ ਬਿਲਕੁਲ ਨਜ਼ਰ ਆਉਣਾ ਬੰਦ ਹੋ ਜਾਏ, ਬਿਲਕੁਲ ਉਹਦੇ ਕਰੀਬ ਆ ਕੇ ਬੈਠਾਂਗੇ ਤਾਂ ਕਿਤੇ ਜਾ ਕੇ ਪੜ੍ਹਿਆ ਜਾਣਾ, ਭਾਵ ਉਹਦਾ ਚਾਨਣ ਇੱਕ ਸੀਮਤ ਹੱਦ ਦੇ ਵਿੱਚ। ਲੇਕਿਨ ਮਹਾਰਾਜ ਜੀ ਕਹਿੰਦੇ ਜਿਹੜਾ ਹੁਣ ਮੈਂ ਦੀਵਾ ਕਹਿ ਰਿਹਾ ਹੈ ਨਾ, ਜਿਸ ਦਿਨ ਅਸੀਂ ਆਪਣੇ ਅੰਦਰ ਨਾਮ ਦਾ ਦੀਵਾ ਬਾਲ ਲਿਆ, ਉਹਦੇ ਵਿੱਚ ਨਾਮ ਦਾ ਤੇਲ ਪਾ ਦਿੱਤਾ, ਉਹ ਨਾਮ ਜਪਦਿਆਂ ਜਪਦਿਆਂ ਜਦ ਜੋਤ ਜਗੀ ਤਾਂ ਭਇਓ ਉਜਿਆਰੋ, ਉਹਦਾ ਜਿਹੜਾ ਉਜਿਆਰਾ ਆ, ਉਹਦਾ ਜਿਹੜਾ ਉਜਿਆਲਾ ਆ, ਉਹਦਾ ਜਿਹੜਾ ਚਾਨਣ ਆ ਪਵਨ ਸਗਲਾਰੇ ਸਾਰੇ ਭਵਨਾਂ ਦੇ ਵਿੱਚ, ਔਰ ਮਹਾਂਪੁਰਸ਼ਾਂ ਨੇ ਇਹ ਦੀਵਾ ਬਾਲਿਆ। ਜਦ ਇਹ ਦੀਵਾ ਮਹਾਂਪੁਰਸ਼ਾਂ ਨੇ ਬਾਲਿਆ ਨਾ ਤਾਂ ਫਿਰ ਕੀ ਹੁੰਦਾ ਹੈ, 3 ਲੋਕ ਮੰਨੇ ਜਾਂਦੇ, ਇੱਕ ਮਾਤ ਲੋਕ, ਆਕਾਸ਼ ਲੋਕ ਤੇ ਪਾਤਾਲ ਲੋਕ। ਹੁਣ ਇਹ ਜਿਹੜਾ ਦੀਵਾ ਰੋਜ਼ ਅਸੀਂ ਬਾਲਦੇ ਹਾਂ ਇਹਦੇ ਨਾਲ ਤਾਂ ਸਾਡੇ ਘਰ ਦੇ ਵਿੱਚ ਪੂਰਾ ਚਾਨਣ ਨਹੀਂ ਹੋਣਾ, ਮੰਨੋ ਕਿ ਇੱਕ ਕਮਰੇ ਵਿੱਚ ਹੋ ਵੀ ਗਿਆ ਤੇ ਦੂਜੇ ਕਮਰੇ ਤੱਕ ਉਹ ਚਾਨਣ ਨਹੀਂ ਪਹੁੰਚਣਾ, ਤੀਜੇ ਕਮਰੇ ਤੱਕ ਨਹੀਂ ਪਹੁੰਚਣਾ। ਲੇਕਿਨ ਮਹਾਰਾਜ ਜੀ ਕਹਿੰਦੇ ਜਦ ਨਾਮ ਵਾਲਾ ਦੀਵਾ ਬਾਲੋਗੇ ਨਾ ਆਪਣੇ ਅੰਦਰ, ਤਿੰਨਾਂ ਲੋਕਾਂ ਦਾ ਗਿਆਨ ਹੋ ਜਾਏਗਾ, ਤਿੰਨਾਂ ਲੋਕਾਂ ਦਾ ਇਹ ਦੀਵਾ ਬਾਲਿਆ
ਭਗਵਾਨ ਵਾਲਮੀਕ ਮਹਾਰਾਜ ਜੀ ਇਹ ਦੀਵਾ ਬਾਲਿਆ ਧੰਨ ਗੁਰੂ ਕਬੀਰ ਮਹਾਰਾਜ ਜੀ ਨੇ, ਇਹ ਦੀਵਾ ਬਾਲਿਆ ਧੰਨ ਗੁਰੂ ਨਾਨਕ ਦੇਵ ਜੀ, ਇਹ ਦੀਵਾ ਬਾਲਿਆ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ, ਤੇ ਜਦ ਦੀਵਾ ਬਾਲਿਆ ਤੇ ਦੇਖਿਆ ਭਗਵਾਨ ਵਾਲਮੀਕ ਮਹਾਰਾਜ ਜੀ ਬਾਰੇ ਲਿਖਦੇ ਨੇ ਕਿ ਲੋਕ ਬਪੁਰਾ ਕਿਆ ਸਰਾਹੇ ਤੀਨ ਲੋਕ ਪ੍ਰਵੇਸ਼, ਕਹਿੰਦੇ ਇਹ ਤਾਂ ਭਾਈ ਉਹ ਮਹਾਂਪੁਰਸ਼ ਨੇ, ਦੁਨੀਆਂ ਨੇ ਵਿਚਾਰਿਆ ਨੇ ਕੀ ਸੋਭਾ ਕਰਨੀ ਆ, ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸੋਭਾ ਤਾਂ ਭਾਈ ਤਿੰਨਾਂ ਲੋਕਾਂ ਦੇ ਵਿੱਚ ਹੋ ਰਹੀ ਹੈ, ਤਿੰਨਾਂ ਲੋਕਾਂ ਵਿੱਚ ਉਹਨਾਂ ਦੀ ਸੋਭਾ, ਉਹਨਾਂ ਦੀ ਵਡਿਆਈ, ਉਹਨਾਂ ਦਾ ਜਸ ਜਾਂਦਾ ਆ ਜਿਹਨਾਂ ਨੇ ਨਾਮ ਵਾਲਾ ਦੀਵਾ ਬਾਲਿਆ। ਇਸ ਕਰਕੇ ਭਾਈ ਆਪਾਂ ਨਾਮ ਨਾਲ ਜੁੜਨਾ ਹੈ। ਥੋੜਾ ਦੁੱਖ ਵੀ ਹੁੰਦਾ ਇਸ ਗੱਲ ਦਾ ਕਿ ਆਰਤੀ ਪੜ੍ਹਦਿਆਂ ਨੂੰ, ਪੜ੍ਹਾਉਂਦਿਆਂ ਨੂੰ, ਸਮਝਦਿਆਂ ਨੂੰ, ਗਾਉਂਦਿਆਂ ਨੂੰ ਇੰਨੇ ਵਰੇ ਬੀਤ ਗਏ, ਲੇਕਿਨ ਅੱਜ ਵੀ ਅਸੀਂ ਇਹ ਚੀਜ਼ਾਂ ਨੂੰ ਛੱਡ ਨਾ ਪਾਏ, ਅੱਜ ਵੀ ਅਸੀਂ ਆਪਣੇ ਅੰਦਰ ਉਹ ਨਾਮ ਵਾਲਾ ਦੀਵਾ ਨਹੀਂ ਬਾਲ ਪਾਏ। ਪਤਾ ਨਹੀਂ ਕਦੋਂ ਸਾਡੇ ਅੰਦਰ ਨਾਮ ਵਾਲਾ ਦੀਵਾ ਚੜੇਗਾ। ਫਿਰ ਅਗਾਂਹ ਮਹਾਰਾਜ ਜੀ ਕੀ ਫਰਮਾਉਂਦੇ ਨੇ, ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਪਾਰ ਅਠਾਰ ਹੈ ਸਗਲ ਜੁਠਾਰੇ, ਤੇਰੋ ਕੀਆ ਤੁਝ ਹੈ ਕਿਆ ਅਰਪਾ, ਨਾਮ ਤੇਰਾ ਤੂੰ ਹੀ ਚਵਰ ਟੁਲਾਰੇ। ਮਹਾਰਾਜ ਕਹਿੰਦੇ ਤੇਰਾ ਨਾਮ ਹੀ ਧਾਗਾ ਹੈ, ਤੇਰਾ ਨਾਮ ਹੀ ਧਾਗਾ ਆ, ਤੇ ਤੇਰੇ ਨਾਮ ਹੀ ਫੁੱਲ ਆ, ਤੇ ਜਿਹੜੀ ਮੇਰੇ ਕੋਲ ਮਾਲਾ ਆ ਉਹ ਵੀ ਤੇਰੇ ਨਾਮ ਦੀ ਬਣੀ ਹੋਈ ਹੈ, ਉਹ ਵੀ ਤੇਰੇ ਨਾਮ ਦੀ ਬਣੀ ਹੋਈ ਹੈ। ਪਹਿਨਦੇ ਨਾ ਮਾਲਾ ਪਹਿਨਾਉਂਦੇ ਵੀ, ਔਰ ਇਸ ਬਾਰੇ ਹੁਣ ਧੰਨ ਗੁਰੂ ਕਬੀਰ ਜੀ ਮਹਾਰਾਜ ਜੀ ਦੇ ਵੀ ਵਿਚਾਰ ਜਾਣਾਂਗੇ, ਮਾਲਾ ਬਾਰੇ ਧੰਨ ਗੁਰੂ ਕਬੀਰ ਜੀ ਮਹਾਰਾਜ ਜੀ ਦੇ ਕੀ ਵਿਚਾਰ ਹੈ। ਇੱਥੇ ਤੱਕ ਖੈਰ ਫੁੱਲਾਂ ਦੇ ਹਾਰ ਦੀ ਗੱਲ ਹੋਈ ਹੈ, ਇੱਕ ਮਾਲਾ ਵੀ ਇਕੱਠ ਕੀਤੀ ਜਾਂਦੀ, ਜਪੀ ਜਾਂਦੀ, ਉਹਨੂੰ ਜਪਣੀ ਵੀ ਕਹਿੰਦੇ, ਉਹਨੂੰ ਸਿਮਰਨੀ ਵੀ ਕਹਿੰਦੇ, ਉਹਨੂੰ ਮਾਲਾ ਵੀ ਕਹਿੰਦੇ। ਇੱਕ ਇੱਕ ਮਣਕਾ ਫੇਰਦੇ ਆ, ਇੱਕ ਮਣਕਾ ਫੇਰਿਆ ਤੇ ਰੱਬ ਦਾ ਨਾਮ, ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ, ਇੱਕ ਇੱਕ ਮਣਕੇ ਦੇ ਨਾਲ ਰੱਬ ਦਾ ਨਾਮ ਜਪਿਆ। ਹੁਣ ਇਹ ਜਿਹੜੀ ਮਾਲਾ ਆ, ਇਹ ਚੀਜ਼ਾਂ ਜਿਹੜੀਆਂ ਹੈ ਨਾ, ਇਹਨਾਂ ਦੀ ਲੋੜ ਉਦੋਂ ਪੈਂਦੀ ਹੈ ਜਦ ਅਸੀਂ ਬਿਲਕੁਲ ਕੱਚੇ ਹਾਂ, ਬਿਲਕੁਲ ਜਦ ਕੱਚੇ ਹਾਂ ਉਦੋਂ ਇਹਨਾਂ ਚੀਜ਼ਾਂ ਦੀ ਕਿਤੇ ਲੋੜ ਪੈਂਦੀ ਹੈ। ਬੱਚਾ ਜਿਹੜਾ ਨਾ ਜਦ ਪਹਿਲੀ ਵਿੱਚ ਨਰਸਰੀ ਦੇ ਵਿੱਚ ਸਕੂਲ ਜਾਂਦਾ ਆ ਤੇ ਟੀਚਰ ਉਹਨੂੰ ਉਹਦਾ ਹੱਥ ਫੜ ਕੇ ਕਲਮ ਫੜਾਉਂਦਾ ਆ ਤੇ ਉਹਨੂੰ ਲਿਖਣਾ ਸਿਖਾਉਂਦਾ ਆ, ਪਾਈ ਵੀ ਆ ਲਿਖ, ਕੂੜਾ ਲਿਖ ਜਾਂ ਐੜਾ ਲਿਖ ਜਾਂ ਇੱਕ ਜਾਂ ਦੋ ਜਾਂ ਅਲਫ ਜਾਂ ਕੁਛ ਸਿਖਾਉਂਦਾ ਨਾ, ਉਹ ਹੌਲੀ ਹੌਲੀ ਉਹਨੂੰ ਸਿਖਾਉਂਦਾ ਆ ਤੇ ਬੱਚੇ ਨੂੰ ਸਿਖਾਉਂਦਾ ਕਿ ਤੂੰ ਆਪ ਲਿਖਣਾ ਸ਼ੁਰੂ ਕਰ, ਤੇ ਉਹ ਹੌਲੀ ਹੌਲੀ ਜਿਹੜਾ ਬੱਚਾ ਆ ਫਿਰ ਆਪ ਲਿਖਣਾ ਸ਼ੁਰੂ ਕਰਦਾ ਆ, ਤੇ ਜਦ ਆਪ ਲਿਖਣਾ ਸ਼ੁਰੂ ਹੋ ਜਾਂਦਾ ਫਿਰ ਜਿਹੜਾ ਗੁਰੂ ਹੈ ਜਾਂ ਟੀਚਰ ਆ ਉਹ ਉਹਦਾ ਹੱਥ ਛੱਡ ਦਿੰਦਾ ਆ। ਉਹਨੂੰ ਉਦੋਂ ਤੱਕ ਹੱਥ ਫੜ ਕੇ ਲਿਖਾਉਣ ਦੀ ਲੋੜ ਸੀ ਜਦੋਂ ਤੱਕ ਬੱਚੇ ਕੋਲ ਗਿਆਨ ਬਿਲਕੁਲ ਵੀ ਨਹੀਂ ਸੀ। ਉਸ ਗੁਰੂ ਦੇ ਟੀਚਰ ਦੇ ਹੱਥ ਨੇ ਉਹਨੂੰ ਚੱਲਣਾ ਸਿਖਾ ਦਿੱਤਾ ਤੇ ਹੁਣ ਆਪਣੇ ਆਪ ਉਹ ਚੱਲਦਾ ਰਹੇਗਾ, ਹੁਣ ਹੱਥ ਫੜਨ ਦੀ ਲੋੜ ਨਹੀਂ।
ਬੱਚੇ ਜਦ ਚੱਲਣਾ ਸਿੱਖਦੇ ਆ ਤੇ ਮਾਂ ਬਾਪ ਉਹਦੀ ਉਂਗਲ ਪਕੜਦੇ ਆ ਜਾਂ ਆਪਣੀ ਉਂਗਲ ਫੜਾਉਂਦੇ ਆ, ਜਦ ਚੱਲਣਾ ਸਿੱਖ ਲੈਂਦਾ ਆ ਤੇ ਫਿਰ ਉਂਗਲਾਂ ਛੱਡ ਦਿੱਤੀਆਂ ਜਾਂਦੀਆਂ। ਅੱਜ ਕੀ ਅਸੀਂ ਆਪਣੇ ਮਾਂ ਬਾਪ ਦੀ ਉਂਗਲ ਫੜ ਕੇ ਚੱਲਦੇ ਨਹੀਂ ਕਿ ਅੱਜ ਅਸੀਂ ਆਪਣੇ ਟੀਚਰ ਨੂੰ ਕਹਿੰਦੇ ਵੀ ਸਾਡਾ ਹੱਥ ਫੜ ਕੇ ਸਾਰਾ ਕੰਮ ਕਰਵਾ, ਨਹੀਂ ਉਹ ਚੀਜ਼ਾਂ ਨੂੰ ਤੁਸੀਂ ਭੁੱਲ ਵੀ ਗਏ ਹਾਂ ਵੀ ਕਿੱਦਾਂ ਸਾਡੇ ਮਾਂ ਬਾਪ ਨੇ ਚੱਲਣਾ ਸਿਖਾਇਆ ਜਾਂ ਸਾਡੇ ਟੀਚਰ ਨੇ ਕਿੱਦਾਂ ਸਾਡਾ ਹੱਥ ਫੜ ਕੇ ਸਾਨੂੰ ਲਿਖਣਾ ਸਿਖਾਇਆ। ਇਹ ਗੱਲਾਂ ਤਾਂ ਸਾਡੇ ਕਦੇ ਮਨ ਵਿੱਚ ਵੀ ਨਹੀਂ ਆਉਂਦੀਆਂ, ਅਸੀਂ ਵਿਚਾਰਾਂ ਹੀ ਛੱਡ ਦਿੱਤੀਆਂ, ਇਹਨਾਂ ਨਾਲ ਸਾਡਾ ਸੰਬੰਧ ਹੀ ਕੋਈ ਨਹੀਂ ਰਹਿ ਗਿਆ। ਮਹਾਰਾਜ ਜੀ ਕਹਿੰਦੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ ਆਦ ਜੁਗਾਦ ਸਗਲ ਭਗਤ ਤਾ ਕੋ ਸੁਖ ਬਿਸਰਾਮ। ਮਹਾਰਾਜ ਜੀ ਕਹਿੰਦੇ ਮੇਰੇ ਕੋਲ ਵੀ ਇੱਕ ਸਿਮਰਨੀ ਹੈ, ਮੇਰੇ ਕੋਲ ਵੀ ਮਾਲਾ ਆ। ਸੇਵਕ ਕਹਿਣ ਲੱਗੇ ਮਹਾਰਾਜ ਜੀ ਇਹ ਤਾਂ ਤੁਹਾਨੂੰ ਕਦੇ ਦੇਖਿਆ ਨਹੀਂ ਮਾਲਾ ਜਪਦਿਆਂ ਨੂੰ। ਮਹਾਰਾਜ ਜੀ ਕਹਿੰਦੇ ਲਓ ਦੱਸੋ, ਮੈਂ ਤਾਂ ਰੋਜ਼ ਮਾਲਾ ਫੇਰਦਾ ਆ। ਸੇਵਕ ਕਹਿਣ ਲੱਗੇ ਮਹਾਰਾਜ ਜੀ ਕਿੱਦਾਂ ਦੀਆਂ ਗੱਲਾਂ ਕਰਦੇ, ਅਸੀਂ ਤਾਂ ਕਦੇ ਤੁਹਾਡੇ ਹੱਥ ਵਿੱਚ ਮਾਲਾ ਦੇਖੀ ਨਹੀਂ, ਉਹ ਕੈਸੀ ਤੁਹਾਡੇ ਕੋਲ ਮਾਲਾ ਆ ਜਿਹੜੀ ਸਾਨੂੰ ਨਜ਼ਰ ਨਹੀਂ ਆ ਰਹੀ, ਉਹ ਕਿਹੜੀ ਮਾਲਾ ਆ, ਕਿਹੜੇ ਮੋਤੀ ਹੈ, ਉਹ ਸੁੱਚੇ ਮੋਤੀ ਹੈ, ਰੁਦਰਾਕਸ਼ ਆ ਜਾਂ ਤੁਲਸੀ ਦੀ ਹੈ ਜਾਂ ਕਿਹੜੀ ਮਾਲਾ ਆ। ਮਹਾਰਾਜ ਜੀ ਕਹਿੰਦੇ ਰਸਨਾ ਉੱਪਰ ਰਾਮ, ਆ ਜਿਹੜੀ ਜੀਭਾ ਹੈ ਨਾ, ਮਹਾਰਾਜ ਜੀ ਕਹਿੰਦੇ ਇੱਥੇ ਰਾਮ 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 ਸਾਰਾ ਦਿਨ ਕਦੇ ਚੱਲਦਾ ਹੀ ਰਹਿੰਦਾ, ਇਹ ਮਾਲਾ ਹੀ ਹੈ। ਮੇਰੇ ਕੋਲ ਮਹਾਰਾਜ ਜੀ ਕਹਿੰਦੇ ਜਿਹੜੀ ਸਿਮਰਨੀ ਹੈ ਰਸਨਾ ਉੱਪਰ ਰਾਮ, ਮੇਰੀ ਜੀਭਾ ਤੇ ਹਰ ਵਕਤ ਕਹਿੰਦੇ ਉਹਦਾ ਰੱਬ ਦਾ ਨਾਮ ਚੱਲਦਾ ਰਹਿੰਦਾ ਆ, ਤੇ ਉਹ ਮਾਲਾ ਫੜ ਕੇ ਵੀ ਰੱਬ ਦਾ ਨਾਮ ਹੀ ਜਪਣਾ ਤੇ ਉਹਦੇ ਜਪਣ ਲੱਗ ਪਿਆ, ਹੁਣ ਤਾਂ ਮੈਨੂੰ ਮਾਲਾ ਦੀ ਲੋੜ ਹੀ। ਇਸ ਕਰਕੇ ਇਹਨਾਂ ਚੀਜ਼ਾਂ ਦਾ ਸਹਾਰਾ ਲੈ ਕੇ ਭਾਈ ਉੱਠਣਾ ਸਿੱਖੀਏ ਤੇ ਉੱਠ ਕੇ ਚੱਲਣਾ ਸਿੱਖੀਏ। ਲੇਕਿਨ ਅਸੀਂ ਅੱਜ ਵੀ ਉਹਨਾਂ ਚੀਜ਼ਾਂ ਨੂੰ ਪਕੜ ਕੇ ਬੈਠੇ ਹਾਂ ਔਰ ਉਸ ਤੋਂ ਛੱਡ ਕੇ ਗਾਂਹ ਵਧਣਾ ਹੀ ਨਹੀਂ ਕੀਤਾ ਸੀ, ਅਸੀਂ ਵਧਣਾ ਹੀ ਨਹੀਂ ਸ਼ੁਰੂ ਕੀਤਾ। ਜਦ ਬੱਚਾ ਥੋੜ੍ਹੇ ਦਿਨ ਨਾ ਹੱਥ ਫੜ ਕੇ ਹੱਥ ਛਡਾ ਕੇ ਚੱਲਣਾ ਸ਼ੁਰੂ ਕਰੇ ਨਾ, ਤੇ ਅਸੀਂ ਵੀ ਸੋਚਦੇ ਹਾਂ ਵੀ ਬੱਚਾ ਇਹਦੇ ਮਨ 'ਚ ਡਰ ਬਹਿ ਗਿਆ ਵੀ ਹੁਣ ਜੇ ਇੱਕੋ ਹੱਥ ਨਾ ਛਡਾਇਆ ਗਿਆ ਤੇ ਇਹਨੂੰ ਚੱਲਣਾ ਸ਼ੁਰੂ ਨਹੀਂ ਕਰਨਾ, ਤੇ ਭਾਵੇਂ ਉਹ ਡਰਦਾ ਆ ਭਾਵੇਂ ਉਹ ਰੋਂਦਾ, ਤੇ ਅਸੀਂ ਉਹਨੂੰ ਛੱਡ ਕੇ ਚੱਲਣਾ ਸਿਖਾਉਂਦੇ ਹਾਂ ਤੇ ਅਸੀਂ ਸਾਰੀ ਉਮਰ ਇਹਨਾਂ ਚੀਜ਼ਾਂ ਨੂੰ ਲੈ ਕੇ ਬੈਠੇ ਰਹਿੰਦੇ ਹਾਂ ਤੇ ਅਸਲ ਤੱਕ ਕਦੇ ਪਹੁੰਚ ਹੀ ਨਹੀਂ ਪਾਉਂਦੇ। ਅਸਲ ਤੱਕ ਅਸੀਂ ਕਦੇ ਵੀ ਨਹੀਂ ਪਹੁੰਚ ਪਾਉਂਦੇ, ਅਸਲ ਦੇ ਨਾਲ ਟੁੱਟੇ ਰਹਿ ਜਾਂਦੇ ਹਾਂ। ਇਸ ਕਰਕੇ ਗੁਰੂ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਇਹ ਸਭ ਚੀਜ਼ਾਂ ਬਹੁਤ ਪਿਛਲੀਆਂ ਗੱਲਾਂ ਆ, ਤੁਸੀਂ ਇਹਨਾਂ ਤੋਂ ਉੱਪਰ ਉੱਠ ਕੇ ਸਿੱਧਾ ਰੱਬ ਨਾਲ ਜੁੜੋ, ਸਿੱਧਾ ਉਹਦੇ ਨਾਮ ਨਾਲ ਜੁੜੋ। ਭਾਰ 18 ਸਗਲ ਜੁਠਾਰੇ, 18 ਭਾਰ ਦਾ ਭਾਵ ਹੈ ਇਹ ਜਿਹੜੀ ਧਰਤੀ ਹੈ ਨਾ, ਸਗਲ ਜੁਠਾਰੇ ਜਿੰਨੀ ਵੀ ਬਨਸਪਤੀ ਇੱਥੇ ਲੱਗੀ ਹੈ, ਛੋਟੇ ਘਾਹ ਤੋਂ ਲੈ ਕੇ ਵੱਡੇ ਤੋਂ ਵੱਡੇ ਪੇੜ ਪੌਦਿਆਂ ਤੱਕ, ਅਗਰ ਉਹ ਸਾਰੀ ਬਨਸਪਤੀ ਦਾ ਇੱਕ ਇੱਕ ਪੱਤਰ ਲਈਏ, ਇੱਕ ਇੱਕ ਪੱਤਾ ਲਈਏ ਔਰ ਉਹਨਾਂ ਪੱਤਿਆਂ ਨੂੰ ਜਦ ਤੋਲਿਆ ਜਾਏਗਾ, ਉਹਨਾਂ ਦਾ ਭਾਰ ਕੱਢਿਆ ਜਾਏਗਾ ਤੇ ਇਹ ਕੁੱਲ ਮਿਲਾ ਕੇ 18 ਭਾਰ, ਹਰ ਇੱਕ ਚੀਜ਼ ਦੀ ਮਾਪ ਤੋਲ ਦੀ ਜਿਹੜੀ ਪੈਮਾਨਾ ਆ ਜਾਂ ਉਹਦੀ ਭਾਸ਼ਾ ਆ ਉਹ ਅਲੱਗ ਅਲੱਗ ਹੈ। ਸੋਨੇ ਨੂੰ ਜਦ ਤੋਲਦੇ ਆ ਤੇ ਉਹਦੀ ਜਿਹੜੀ ਤੋਲ ਵਾਲੀ ਭਾਸ਼ਾ ਆ ਉਹ ਆਉਂਦੀ ਹੈ ਤੋਲਿਆਂ ਦੇ ਵਿੱਚ। ਹੁਣ ਹੀਰੇ ਆ, ਹੀਰਿਆਂ ਦੀ ਜਿਹੜੀ ਭਾਸ਼ਾ ਆ ਉਹ ਤੋਲਿਆਂ ਦੇ ਵਿੱਚ ਜਾਂ ਗ੍ਰਾਮਾਂ ਵਿੱਚ ਨਹੀਂ, ਪੁਰਤੀਆਂ ਦੇ ਵਿੱਚ ਗਿਣੀ ਜਾਂਦੀ। ਇਸ ਤੋਂ ਬਾਅਦ ਜੇ ਅਸੀਂ ਕੋਈ ਹੋਰ ਚੀਜ਼ ਲੈਣ ਜਾਂਦੇ ਹਾਂ, ਕੋਈ ਤਰਲ ਪਦਾਰਥ ਲੈਣ ਜਾਂਦੇ ਹਾਂ ਤੇ ਉਹਦੀ ਜਿਹੜੀ ਭਾਸ਼ਾ ਆ ਉਹ ਲੀਟਰਾਂ ਦੇ ਵਿੱਚ ਆਉਂਦੀ ਹੈ ਵੀ ਇੰਨੇ ਲੀਟਰ ਹੈ। ਤੇਲ ਲੈਣ ਜਾਈਏ ਇੰਨੇ ਲੀਟਰ ਤੇਲ, ਔਰ ਇਹਦੇ ਨਾਲ
कई दफा आप मंडिया में जाते हैं, हूँ एक प्याज की भाषा जी है वो पाइया भी है, किलो भी है, तो धड़िया के भी आती। पठे लैन जाते हैं, काफूस आदि लैन जाते हैं, जा बालन लैन जाते हैं, उन्हों कई दफा मना विच भी गिणिया जाता है कि एने मन। इस तरह इहदी जिहड़ी भाषा आ 18 पार, एक पार जिहड़ा है ना, जे हुण 18 पार आ ते एक पार जिहड़ा कच्चा है, कच्चा जिहड़ा ते ओह गुरु प्यारे साध संगत जी एक पार गुरु महाराज जी दे पावन हुक्मां दे मुताबक पांच मन कच्चा, और इस तरह करके ये जिहड़ा भार आ ये 90 मन बन जाता है। सगल जुठारे महाराज जी कहते, तेरे नाम तो बिना मालका सब जूठे आ ते झूठे आ। सच्चा की है? सच्चा महाराज जी कहते केवल एक तेरा नाम ही। तेरो किया तुझे क्या अर्पव, नाम तेरा तू ही चवर टोलारे। इस सब तेरा कीता है, सब तेरा बनाया, सब तेरा पैदा कीता है। तेरिया बनाईया चीजा मैं तेनू की अर्पण कर, तेरिया ही बनाईया चीजा मालका मैं तेरे अगे की अर्पण करा। नाम तेरा तू ही चवर टोलारे, ते मालका मैं ता चवर भी तेनू तेरे नाम दा ही चलाऊंगा। जिवें धन गुरु नानक देव जी महाराज जी ने फरमाया ना कि गगन में थार रव चंद दीपक बने, तारका मंडल जनक मोती, धूप मलयान नो पवन चवरो करे, सगल बनाराय फुलंत ज्योति, कैसी आरती हुए भव खंडना तेरी आरती, अनहता शब्द बजन। कि एक आरती जड़े अथाल सजाने ते महाराज जी कहते मेरा मालिक जिड्डा वड्डा ना, मैं तो भाई उहदे लई उड्डे वड्डा थाल सजावांगा, जिड्डा वड्डा मेरा मालिक है, मैं इन्ने क थाली दे विच थोड़ी उहदी पूजा करांगा, उहदी आराधना करांगा, उहदी आरती करांगा। महाराज जी कहते जब मैं देखता ना सारी कुदरत उहदी आरती दे विच लगी हुई है, सारी कुदरत उहदी आरती दे विच लगी हुई है। गगन में थाल ये जिहड़ा आकाश है, महाराज जी कहते मन एक थाल है, रब चंद दीपक बन, सूरज और चंद्रमा मानो कि उहदे विच दो दीपक है, दो दीवे है। तारका मंडल जनक मोती, और जिहड़े तारे आ ये महाराज जी कहते मोतियां वांग उस थाल दे विच सजे पे। धूप मले आन लो पवन चवरो करे, जिहड़ा असीं धूप जगाउंदे आ महाराज जी कहते हिमालिया ते लगे हुए चंदन दे जिहड़े रुख आ, तमाम तरह दे जिहड़े पेड़ पौधे आ, और फुल आदि फल आदि उन्होंने जिहड़ियां सुगंधियां आ, ये महाराज जी कहते मानो के धूप लग्या होया। पवन चवरो करे, एक चवर जिहड़ा असीं इह वाला चलाउंदे आ, ते महाराज जी कहते एक सारी कुदरत चवर ते लगी हुई है, ये जिहड़ी हवा चलदी, कैसी आरती हुए भव खंडना तेरी आरती। महाराज जी कहते मैं तो तेरी इस आरती तो बलिहार जाना है, कुरबान जाना है, भी यह कैसी तेरी आरती हो रही है, ते मैं इन्नी वड्डी कुदरत दी आरती नूं छड़ के मैं अपना छोटा जिहा थाल मालका तेरे अगे की सजाउणा। सारी कुदरत तेरी आरती च लगी, मैं तो बस उहदा एक हिस्सा बन गया। दस अठा अठ सठे चारे खाणी, एह वर्तन गै सगल संसारे, कहे रविदास नाम तेरो आरती, सतनाम गै हर भोग तुहारे, सतनाम गै हर भोग तुहारे। दस अठा, दस और अठ ये 18 बन जाते हैं, अठ सठे, अठ और सठ ये तीर्थ बन जाते, चारे खाणी, चार खाणिया ने अंडज जेरज सतपुज उत्पज,
ਇਹ ਵਰਤਨ ਹੈ ਸਗਲ ਸੰਸਾਰੇ 18 ਪੁਰਾਣ ਤੇ 68 ਤੀਰਥ। ਮਹਾਰਾਜ ਜੀ ਕਹਿੰਦੇ ਬਸ ਅਸੀਂ ਇਹਨਾਂ ਦੇ ਵਿੱਚ ਹੀ ਉਲਝੇ ਹੋਏ, ਇਹਨਾਂ ਨੂੰ ਸਾਰਾ ਕੁਝ ਮੰਨੀ ਬੈਠੀ, ਇਹਨਾਂ ਦੇ ਧਰਮ ਕਰਮਾਂ ਦੇ ਵਿੱਚ ਅਸੀਂ ਆਪਣਾ ਸਾਰਾ ਜੀਵਨ ਲਗਾ ਦਿੰਦੇ ਹਾਂ, ਔਰ ਕਈ ਦਫ਼ਾ ਇਹਨਾਂ ਸਾਰੇ ਕਰਮਾਂ 'ਚ ਇੰਨੇ ਉਲਝ ਜਾਂਦੇ ਕਿ ਉਹ ਸੱਚ ਨਾਲ ਜੁੜਦੇ ਹੀ ਨਹੀਂ, ਉਹ ਤਾਂ ਟੁੱਟੇ ਰਹਿ ਜਾਂਦੇ। ਤਾਂ ਫਿਰ ਕੀ ਹੁੰਦਾ ਆ ਕਿ ਬਸ ਅਸੀਂ ਆ ਚਾਰੇ ਖਾਣੀਆਂ ਦੇ ਵਿੱਚ ਹੀ ਘੁੰਮਦੇ ਰਹਿੰਦੇ ਹਾਂ, ਚਾਰੇ ਖਾਣੀਆਂ ਜਿਤਨੀਆਂ ਵੀ 84 ਲੱਖ ਜੂਨਾਂ ਨਾ, ਇਹਨਾਂ ਨੂੰ ਮਹਾਰਾਜ ਜੀ ਨੇ ਚਾਰ ਭਾਗਾਂ ਦੇ ਵਿੱਚ ਵੰਡਿਆ। ਉਹ ਜੂਨਾਂ ਜਿਹੜੀਆਂ ਆਂਡਿਆਂ ਦੇ ਰਾਹੀਂ ਪੈਦਾ ਹੁੰਦੀਆਂ ਨੇ, ਅੰਡ 'ਚ ਕਈ ਜੀਵ ਐਸੇ ਜਿਹੜੇ ਆਂਡਿਆਂ ਦੇ ਰਾਹੀਂ ਪੈਦਾ ਹੁੰਦੇ ਨੇ, ਜੇਰਜ ਜਿਹੜੇ ਜੇਰ ਦੇ ਰਾਹੀਂ ਪੈਦਾ ਹੁੰਦੇ ਨੇ, ਸਤਪੁਜ ਜਿਹੜੀਆਂ ਗੰਧ ਜਾਂ ਸੁਗੰਧ ਦੇ ਨਾਲ ਦੁਰਗੰਧ ਦੇ ਨਾਲ ਪੈਦਾ ਹੁੰਦੇ ਨੇ, ਅਤੇ ਉਤਪਜ ਜਿਹੜੇ ਜ਼ਮੀਨ ਦੇ ਵਿੱਚ ਪੇੜ ਪੌਦੇ ਆਦਿ ਪੈਦਾ ਹੁੰਦੇ ਨੇ। ਕਈ ਦਫ਼ਾ ਆਪਾਂ ਦੇਖਿਆ ਕਿਤੇ ਗੰਦਗੀ ਹੋਵੇ, ਉਹ ਤੋਂ ਕਈ ਕਿਰਮ ਜਨਮ ਲੈ ਲੈਂਦੇ ਆ, ਹੁੰਦਾ ਉੱਥੇ ਕੁਛ ਵੀ ਨਹੀਂ ਹੈ, ਲੇਕਿਨ ਕਿਰਮ ਜਨਮ ਲੈ ਲੈਂਦੇ ਆ ਦੁਰਗੰਧ ਦੇ ਨਾਲ, ਗੰਧ ਦੇ ਨਾਲ। ਸੋ ਅਸੀਂ ਐਸੇ ਧਰਮ ਕਰਮਾਂ ਦੇ ਵਿੱਚ ਉਲਝ ਜਾਂਦੇ ਹਾਂ, ਹਾਲਾਂਕਿ ਧਰਮ ਕਰਮ ਮਾੜੇ ਨਹੀਂ ਹੈ, ਲੇਕਿਨ ਅਗਰ ਦੁਨੀਆਂ ਦੇ ਵਿੱਚ ਕੁਛ ਵੀ ਜਿਹੜੀ ਕੋਈ ਵੀ ਚੀਜ਼ ਹੈ ਨਾ, ਅਗਰ ਉਹਦਾ ਇਸਤੇਮਾਲ ਉਹਦੇ ਮੁਤਾਬਕ ਸਹੀ ਢੰਗ ਨਾਲ ਹੋਵੇ ਤਾਂ ਕੁਛ ਵੀ ਮਾੜਾ ਨਹੀਂ, ਤਾਂ ਕੁਛ ਵੀ ਮਾੜਾ ਨਹੀਂ। ਭੋਜਨ ਨੂੰ ਭੋਜਨ ਦੇ ਵਾਂਗ ਲਿਆ ਜਾਵੇ ਤਾਂ ਭੋਜਨ ਮਾੜਾ ਨਹੀਂ ਹੈ, ਭੋਜਨ ਨੂੰ ਹੱਦ ਤੋਂ ਵੱਧ ਔਰ ਗਲਤ ਤਰੀਕੇ ਨਾਲ ਲਿਆ ਜਾਏਗਾ ਤਾਂ ਇਹ ਵੀ ਨੁਕਸਾਨ ਕਰਦਾ ਹੈ। ਪਾਣੀ ਨੂੰ ਪਾਣੀ ਦੇ ਵਾਂਗ ਲਿਆ ਜਾਵੇ, ਪਾਣੀ ਦੇ ਵਾਂਗ ਸਤਿਕਾਰਿਆ ਜਾਏ ਤੇ ਜੀਵਨ ਆ, ਅਗਰ ਪਾਣੀ ਨੂੰ ਵੀ ਗਲਤ ਰੰਗ ਦੇ ਨਾਲ ਵਰਤਾਂਗੇ ਤੇ ਇੱਕ ਦਿਨ ਪਾਣੀ ਦੇ ਵੱਡੇ ਸੰਕਟ ਖੜੇ ਹੋਣਗੇ ਤੇ ਇਹੀ ਸਾਡਾ ਕਾਲ ਬਣ ਜਾਏਗਾ। ਹਥਿਆਰ ਬਣਾਏ ਆ ਆਪਣੀ ਰਕਸ਼ਾ ਦੇ ਲਈ, ਆਪਣੇ ਆਪ ਨੂੰ ਬਚਾਉਣ ਦੇ ਲਈ, ਤਾਂ ਇਹ ਜੀਵਨ ਦਾਨ ਆ, ਇਹਨਾਂ ਦਾ ਗਲਤ ਤਰੀਕੇ ਨਾਲ ਇਸਤੇਮਾਲ ਕਰਾਂਗੇ ਤੇ ਇਹ ਸਾਡੇ ਜੀਵਨ ਦਾ ਕਾਲ ਬਣ ਜਾਏ। ਇਹ ਦਵਾਈਆਂ ਬਣੀਆਂ ਆ, ਇਹ ਸਾਨੂੰ ਆਰਾਮ ਦੇਣ ਲਈ, ਸਾਡੇ ਦੁੱਖ ਦੂਰ ਕਰਨ ਲਈ, ਲੇਕਿਨ ਦੁਨੀਆਂ ਨੇ ਦਵਾਈਆਂ ਦੇ ਨਾਲ ਹੀ ਆਪਣੇ ਨਸ਼ੇ ਦੀ ਪੂਰਤੀ ਵੱਲ ਲੱਗ ਗਏ, ਔਰ ਉਹੀ ਜਿਹੜੀ ਇਹ ਦਵਾਈ ਜੀਵਨ ਦਾਨ ਦੇ ਰੂਪ ਦੇ ਵਿੱਚ ਜਾਣੀ ਜਾਂਦੀ ਸੀ ਉਹ ਸਾਡਾ ਜੀਵਨ ਲੈ ਰਹੀ। ਡਾਕਟਰ ਆ ਇੱਕ ਬੜਾ ਉੱਚਾ ਇਹਨਾਂ ਦਾ ਦਰਜਾ ਆ, ਇਹਨਾਂ ਰੱਬ ਦਾ ਰੂਪ ਕਿਹਾ ਜਾਂਦਾ, ਰੱਬ ਦਾ ਦੂਸਰਾ ਰੂਪ ਕਹਿੰਦੇ ਡਾਕਟਰ ਆ। ਅਗਰ ਉਹ ਸਾਡਾ ਸਹੀ ਢੰਗ ਦੇ ਨਾਲ ਇਲਾਜ ਕਰਨ, ਇਮਾਨਦਾਰੀ ਦੇ ਨਾਲ ਇਲਾਜ ਕਰਨ, ਤੇ ਵਾਕਈ ਉਹ ਰੱਬ ਦਾ ਦੂਸਰਾ ਰੂਪ ਹੈ, ਲੇਕਿਨ ਅੱਜ ਕੱਲ੍ਹ ਐਸੇ ਡਾਕਟਰ ਵੀ ਨਹੀਂ ਮਿਲਦੇ। ਆਪਾਂ ਦੇਖਦੇ ਜੋ ਜੋ ਹੁੰਦਾ, ਇੱਕ ਬਹੁਤ ਤਕੜਾ ਵਪਾਰ ਬਣ ਕੇ ਰਹਿ ਗਿਆ। ਇਸ ਕਰਕੇ ਕੋਈ ਵੀ ਕਰਮ ਆ, ਕੋਈ ਵੀ ਚੀਜ਼ ਆ, ਉਹਦਾ ਅਗਰ ਇਸਤੇਮਾਲ ਸਹੀ ਢੰਗ ਦੇ ਨਾਲ ਹੋ ਰਿਹਾ ਆ ਤੇ ਉਹ ਜੀਵਨ ਦਾਨ ਹੈ, ਉਹ ਵਰਦਾਨ ਆ, ਤੇ ਜੇਕਰ ਉਸੇ ਹੀ ਚੀਜ਼ ਦਾ ਜਿਹੜਾ ਇਸਤੇਮਾਲ ਹੈ ਗਲਤ ਢੰਗ ਨਾਲ ਹੋ ਰਿਹਾ ਆ ਤਾਂ ਗੁਰੂ ਪਿਆਰੇ ਸਾਧ ਸੰਗਤ ਜੀ ਉਹੀ ਸਾਡਾ ਕਾਲ ਬਣ ਜਾਂਦਾ। ਔਰ ਆਖਰ ਦੇ ਵਿੱਚ ਧੰਨ ਗੁਰੂ ਰਵਿਦਾਸ ਜੀ ਮਹਾਰੇ ਫਰਮਾ ਰਹੇ ਨੇ, ਕਹੇ ਰਵਿਦਾਸ ਨਾਮ ਤੇਰੋ ਆਰਤੀ, ਪਰਮਾਤਮਾ ਤੇਰਾ ਨਾਮ ਹੀ ਮੇਰੇ ਲਈ ਆਰਤੀ। ਤੇ ਮਹਾਰਾਜ ਜੀ ਕਹਿੰਦੇ ਮੈਂ ਭੋਗ ਵੀ ਤਾਂ ਤੇਰੇ ਨਾਮ ਦਾ ਹੀ ਲਾਉਂਦਾ ਹੈ। ਸਤਨਾਮ ਹੈ ਹਰ ਭੋਗ ਤੁਹਾਰੇ, ਕਿ ਮਾਲਕਾ ਮੈਂ ਭੋਗ ਵੀ ਤੈਨੂੰ ਤੇਰੇ ਸੱਚੇ ਨਾਮ ਦਾ ਲਾਇਆ, ਸੱਚੇ ਨਾਮ ਦਾ। ਔਰ ਇਸ ਲਈ ਇਸ ਆਰਤੀ ਨਾਲ ਜੁੜਨਾ, ਇਹਨੂੰ ਸਮਝਣਾ ਬੜਾ ਜ਼ਰੂਰੀ ਹੈ। ਔਰ ਜੋ ਮਹਾਰਾਜ ਜੀ ਨੇ ਅੱਜ ਸਮਝਾਇਆ ਨਾ, ਇਹਨੂੰ ਕੋਸ਼ਿਸ਼ ਕਰੀਏ ਆਪਣੇ ਜੀਵਨ ਤੇ ਲਾਗੂ ਵੀ ਕਰੀਏ, ਕਿਉਂਕਿ ਲਾਗੂ ਨਹੀਂ ਕਰਾਂਗੇ ਤੇ ਲਾਹਾ ਨਹੀਂ ਲੈ ਪਾਵਾਂਗੇ। ਜੇ ਲਾਹਾ ਹੀ ਨਾ ਮਿਲਿਆ ਤੇ ਫਿਰ ਮਾਫ਼ ਕਰਨਾ ਇਹ ਧਰਮ ਕਰਮ ਫੁੱਕੇ ਕਰਮ ਬਣ ਕੇ ਰਹਿ ਜਾਂਦੇ। ਅਸੀਂ ਇਹ ਤਮਾਮ ਤਰ੍ਹਾਂ ਦੇ ਧਰਮ ਕਰਮ ਕਰਕੇ ਰੱਬ ਨੂੰ ਦਿਖਾਵਾ ਨਹੀਂ ਦਿਖਾਉਣਾ, ਦੁਨੀਆਂ ਨੂੰ ਦਿਖਾਵਾ ਨਹੀਂ ਦਿਖਾਉਣਾ। ਇਹ ਤਾਂ ਭਾਈ ਅੰਦਰਲਾ ਸੌਦਾ ਹੈ, ਇਹ ਸੌਦੇ ਤੇ ਖਰੇ ਉਤਰਾਂਗੇ ਤਾਂ ਗਾਂ ਜਾ ਕੇ ਉਸ ਮਾਲਕ ਨਾਲ ਇੱਕਮਿੱਕ ਹੋਵਾਂਗੇ, ਔਰ ਜਿਹੜੀਆਂ ਰੂਹਾਂ ਮਾਲਕ ਨਾਲ ਇੱਕਮਿੱਕ ਹੋ ਜਾਂਦੀਆਂ ਨੇ ਉਹਨਾਂ ਦਾ ਇਹ ਲੋਕ ਸੁਖੀ ਹੋ ਜਾਂਦਾ ਤੇ ਪਰਲੋਕ
सुहेला हो जांदा है बोल गुरु महाराज की जय। श्री साखी शब्द के विचार करते हैं, बहुत सारिया गलतियां हो जांदियां ने, भुला हो जांदियां ने, किधरे भुल भी जाएगा तो संगत बख्शनहार है, गुरु महाराज बख्शनहार है, कोई भुल चुकती खिमा करो।